ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਨ ਅਸਾਧ ਸਾਧ ਜਾਣੇ ਕੋਏ। ਜਿਹੜਾ ਮਨ ਹੈਗਾ ਅਸਾਧ ਹੈਗਾ, ਪਰ ਉੱਪਰ ਇਹ ਕੱਪੜੇ ਪਾ ਕੇ ਆਪਣੇ ਆਪ ਨੂੰ ਇਹਨੇ ਸਾਧ ਬਣਾ ਲਿਆ ਹੈ। ਇਹਨੂੰ ਜਿਹੜਾ ਸਾਧਨਾ ਜਾਣਦਾ ਹੈਗਾ ਉਹਨੂੰ ਗੁਰਮੁਖ ਕਹਿੰਦੇ ਹਨ। ਤੁਸੀਂ ਕਦੀ ਸੋਚਿਆ ਕਿ ਮਨ ਅਸਲ ਵਿੱਚ ਕੀ ਹੈ? ਕੀ ਇਹ ਸਿਰਫ ਵਿਚਾਰਾਂ ਦਾ ਹੀ ਇੱਕ ਪੋਟਲੀ ਹੈ, ਜਾਂ ਇਹਦੇ ਪਿੱਛੇ ਕੋਈ ਡੂੰਘਾ ਰਹੱਸ ਛੁਪਿਆ ਹੋਇਆ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਸਮਝਾ ਸਕਦਾ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਜਿਹੜਾ ਹੈਗਾ ਇਹ ਜੋਤ ਦਾ ਸਰੂਪ ਹੈਗਾ। ਹੁਣ ਜੋਤ ਕੀ ਹੁੰਦੀ ਹੈ? ਜਿਹੜਾ ਸਰੀਰ ਹੈਗਾ, ਜਾਤ ਮੈਂ ਜੋਤ, ਜੋਤ ਮੈਂ ਜਾਤਾ। ਇਹ ਜਿਹੜਾ ਫਿਜ਼ੀਕਲ ਬਾਡੀ ਹੈ, ਇਹਦੇ ਵਿੱਚ ਜਿਹੜਾ ਬੋਲਦਾ ਹੈ, ਜਿਹੜਾ ਦੇਖਦਾ ਹੈ, ਸੁਣਦਾ ਹੈ, ਉਹ ਜੋਤ ਹੈ। ਅਤੇ ਇਸ ਕਰਕੇ ਜਿਹੜਾ ਜੋਤ ਦਾ ਸਰੂਪ ਹੈਗਾ, ਜੋਤ ਦਾ ਜਿਹੜਾ ਧਿਆਨ ਹੈਗਾ, ਇਹ ਤ੍ਰਿਕੁਟੀ ਵਿੱਚ ਜਾ ਕੇ ਬੋਲਦਾ ਹੈ, ਸੁਣਦਾ ਹੈ, ਇਹ ਗਿਆਨ ਇੰਦਰੀਆਂ ਨੂੰ ਵਰਤਦਾ ਹੈ ਅਤੇ ਇਹਨਾਂ ਗਿਆਨ ਇੰਦਰੀਆਂ ਦੇ ਨਾਲ ਇਹਨੇ ਗਿਆਨ ਲੈਂਦਾ ਹੈ ਜਿਹੜਾ ਮਨ ਹੈਗਾ। ਪਰ ਇਹ ਜੋਤ ਦਾ ਧਿਆਨ ਹੀ ਹੈ। ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਣ ਵਜਾਇਆ। ਜਿਹੜਾ ਹਰ ਹੈ, ਜਿਹੜਾ ਆਪਣਾ ਮੂਲ ਹੈ, ਉਹਦਾ ਧਿਆਨ ਹੀ ਜਿਹੜਾ ਤ੍ਰਿਕੁਟੀ ਵਿੱਚ ਜਦੋਂ ਜਾਂਦਾ, ਜਦੋਂ ਆਪਾਂ ਸਵੇਰ ਨੂੰ ਸੁੱਤੇ ਉੱਠਦੇ ਹਾਂ, ਧਿਆਨ ਜਦੋਂ ਤ੍ਰਿਕੁਟੀ ਵਿੱਚ ਜਾਂਦਾ ਹੈ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਕਿਹੜਾ ਕੰਮ ਕਰਨਾ ਹੈਗਾ। ਫਿਰ ਜਿਵੇਂ ਜਿਵੇਂ ਕਿਸੇ ਨੂੰ ਜਿਹੜਾ ਉਹਦਾ ਰੋਜ਼ਾਨਾ ਡਿਊਟੀ ਹੁੰਦੀ ਆ, ਉਹਦੇ ਅਨੁਸਾਰ ਉਹ ਫਿਰ ਚੱਲਦਾ ਹੈ। ਪਰ ਜਦੋਂ ਆਪਾਂ ਸੁੱਤੇ ਪਏ ਹੁੰਦੇ, ਆਪਾਂ ਬਿਲਕੁਲ ਜਿਹੜਾ ਇਹ ਮਨ ਇਹ ਜਿਹੜਾ ਗੁਪਤ ਹੋ ਜਾਂਦਾ ਹੈਗਾ। ਆਕਾਸ਼ ਜਿਹੜਾ ਹਿਰਦਾ ਆਕਾਸ਼ ਹੈਗਾ ਉਹਦੇ ਵਿੱਚ ਸਮਾ ਜਾਂਦਾ ਹੈ, ਪਰ ਇਹਨੂੰ ਆਪਣਾ ਹੀ ਗਿਆਨ ਨਹੀਂ ਹੈਗਾ। ਇਸੇ ਕਰਕੇ ਕਿਹਾ ਗਿਆ ਹੈ ਕਿ ਇਹ ਜਿਹੜਾ ਮਨ ਹੈਗਾ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜੇ ਬਿਨ ਕਿਨੀ ਪਰਮ ਗਤੀ ਪਾਈ। ਕਿ ਮਨ ਨੂੰ ਖੋਜੋ, ਮਨ ਤੋਂ ਖੋਜਣ ਤੋਂ ਬਗੈਰ ਕਿਸੇ ਨੂੰ ਵੀ ਪਰਮ ਗਤੀ ਨਹੀਂ ਮਿਲੀ, ਕਿਸੇ ਨੂੰ ਵੀ ਸੱਚ ਦੀ ਸਮਝ ਨਹੀਂ ਮਿਲੀ। ਹੁਣ ਇਹ ਇੱਕ ਅਜਿਹਾ ਕਥਨ ਹੈ ਜੋ ਸਧਾਰਨ ਨਹੀਂ, ਸਗੋਂ ਚੇਤਨਾ ਜਿਹੜੀ ਹੈਗੀ ਆਪਣੀ, ਉਹਦੀ ਨੀਂਹ ਨੂੰ ਹਿਲਾ ਦੇਣ ਵਾਲਾ ਹੈ। ਕਿਉਂਕਿ ਜਿਹੜਾ ਇਹ ਫਿਜ਼ੀਕਲ ਬਾਡੀ ਹੈਗੀ ਹੈ, ਇਹ ਜੜ ਹੈਗੀ ਹੈ, ਪਰ ਜਿਹੜਾ ਵਿੱਚ ਬੋਲਦਾ ਹੈ ਉਹ ਚੇਤਨ ਹੈਗਾ। ਜਿਹੜਾ ਚੇਤਨ ਉਹ ਚੀਜ਼ ਹੈ ਜਿਹਦੀ ਸ਼ਕਤੀ ਦੁਆਰਾ ਇਹ ਜਿਹੜਾ ਮਾਟੀ ਦਾ ਪੁੱਤਰਾ ਹੈਗਾ, ਇਹ ਦੌੜਿਆ ਭੱਜਿਆ ਫਿਰਦਾ ਹੈਗਾ, ਉਹ ਚੇਤਨ ਦੇ ਸਦਕੇ ਹੈ। ਜਿੰਨਾ ਚਿਰ ਉਹ ਵਿੱਚ ਹੈਗਾ ਅਤੇ ਇਹ ਚੱਲਦਾ ਫਿਰਦਾ ਹੈ, ਪਰ ਜਦੋਂ ਉਹ ਨਿਕਲ ਜਾਂਦਾ ਹੈ ਤਾਂ ਉਹਨੂੰ ਰੂਹ ਕਹਿ ਲਓ, ਉਹਨੂੰ ਆਤਮਾ ਕਹਿ ਲਓ, ਉਹਨੂੰ ਬ੍ਰਹਮ ਕਹਿ ਲਓ, ਉਹਦਾ ਇੱਕੋ ਹੀ ਮਤਲਬ ਹੈਗਾ। ਇਹ ਮਨ ਸ਼ਕਤੀ ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲੇਜ ਉਨ ਮਨ ਰਹੇ, ਤੋ ਤੀਨ ਲੋਕ ਕੀ ਬਾतें ਕਹੇ। ਹੁਣ ਇਹ ਮਨ ਜਿਹੜਾ ਇਹ ਚੇਤਨ ਹੈਗਾ, ਇਹ ਜੜ ਨਹੀਂ ਹੈਗਾ। ਇਹ ਪੰਜ ਤੱਤ ਜਿਹੜੇ ਹੈਗੇ ਆ ਉਹਨਾਂ ਦਾ ਜੀਓ ਹੈਗਾ, ਉਹ ਇਹਦੇ ਆਸਰੇ ਹਨ। ਪੰਜ ਤੱਤ ਜਿਹੜੇ ਹੈਗੇ ਆ ਮਨ ਦੇ ਆਸਰੇ। ਮਨ ਦਾ ਮਤਲਬ ਹੁੰਦਾ ਧਿਆਨ। ਜਿਹੜਾ ਆਪਣਾ ਮੂਲ ਹੈ ਉਹਦਾ ਧਿਆਨ ਮਨ ਹੈਗਾ, ਇਹ ਪਰਮ ਤੱਤ ਹੈਗਾ। ਇਹ ਮਨ ਲੇਜ ਉਨ ਮਨ ਰਹੇ, ਤੋ ਤੀਨ ਲੋਕ ਕੀ ਬਾतें ਕਹੇ। ਹੁਣ ਜਿਹੜਾ ਇਸ ਮਨ ਨੂੰ ਲੈ ਕੇ ਆਪਣੇ ਮੂਲ ਦੇ ਵਿੱਚ ਸਮਾ ਜਾਂਦਾ ਹੈ, ਜਾਂ ਬਾਹਰਮੁਖੀ ਤੋਂ ਅੰਤਰਮੁਖ ਧਿਆਨ ਕਰ ਲੈਂਦਾ ਹੈ। ਹਿਰਦੇ ਵਿੱਚ ਹਰ ਕਾ ਬਿਲੋਵ ਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਕਿ ਤਤ ਨਾ ਜਾਈ। ਅਤੇ ਸਹਿਜ ਅਵਸਥਾ ਵਿੱਚ ਇਹ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦਾ ਹੈ। ਉਹਨੂੰ ਤਿੰਨ ਲੋਕਾਂ ਦੀ ਸਮਝ ਪੈ ਜਾਂਦੀ ਹੈ ਕਿ ਤਿੰਨ ਲੋਕ ਕਿਹੜੇ ਹਨ: ਤ੍ਰੇਤਾ, ਦੁਆਪਰ, ਕਲਯੁਗ। ਤ੍ਰੇਤਾ ਜਿਹੜਾ ਹੈਗਾ, ਤ੍ਰੇਤੇ ਵਿੱਚ ਜਿਹੜੀ ਆਤਮਾ ਹੈਗੀ ਆ, ਆਕਾਸ਼ ਵਿੱਚ ਜੋਤ ਹੁੰਦੀ ਹੈਗੀ ਆ, ਅੱਗੇ ਹੰਸ ਅਕੇਲਾ, ਸਿਰਫ ਜੋਤ ਹੁੰਦੀ ਆ। ਜੋਤ ਨੂੰ ਜਿਹੜੀ ਹਨੇਰੇ ਦੇ ਵਿੱਚ ਬੰਦ ਹੁੰਦੀ ਹੈ, ਭਰਮ ਦੇ ਆਂਡੇ ਵਿੱਚ ਬੰਦ ਹੁੰਦੀ ਹੈ। ਅਤੇ ਦੁਆਪਰ ਵਿੱਚ ਜਿਹੜਾ ਇਹ ਜੀਵ ਹੈਗਾ, ਇਹ ਆਪਣਾ ਸਰੀਰ ਬਣਾਉਂਦਾ ਹੈ। ਅਤੇ ਜਿਹੜਾ ਕਲਯੁਗ ਹੈ, ਕਲਪਨਾ ਦਾ ਯੁੱਗ, ਇਹਦੇ ਸਰੀਰ ਧਾਰਨ ਕਰਕੇ ਇੱਥੇ ਜਿਹੜਾ ਆਪਣੇ ਆਪ ਨੂੰ ਸੱਚ ਦੇ ਗਿਆਨ ਨੂੰ ਲੈਣ ਆਉਂਦਾ ਹੈ। ਅਤੇ ਜਿਹੜਾ ਗਿਆਨ ਲੈ ਲੈਂਦਾ ਹੈ, ਉਹ ਤਿੰਨ ਲੋਕ ਨੂੰ ਸਮਝ ਲੈਂਦਾ ਹੈ। ਉਹ ਇਸ ਆਂਡੇ ਤੋਂ ਬਾਹਰ ਨਿਕਲਦਾ ਹੈ। ਫੂਟੋ ਆਂਡਾ ਭਰਮ ਕਾ, ਮਨੇ ਭਇਆ ਪ੍ਰਗਾਸਾ, ਕਾਟੀ ਬੇਰੀ ਪਗੇ ਤੇ ਗੁਰ ਕੀਨੀ ਬੰਦ ਖਲਾਸ। ਜਿਹੜੀ ਬੰਦ ਖਲਾਸੀ ਭਾਣੇ ਹੋਏ, ਜਿਹੜਾ ਬੰਧਨਾਂ ਵਿੱਚ ਪਿਆ ਹੈ, ਉਹ ਤੋਂ ਖਲਾਸੀ ਜਦੋਂ ਭਾਣੇ ਵਿੱਚ ਹੁਕਮ ਵਿੱਚ ਚੱਲਦਾ ਹੈ, ਉਦੋਂ ਹੁੰਦੀ ਹੈ। ਹੁਣ ਇਸ ਕਰਕੇ ਜਿੰਨਾ ਚਿਰ ਇਹ ਬਾਹਰਮੁਖੀ ਆਪਣਾ ਧਿਆਨ ਆਪਾਂ ਬਾਹਰੋਂ ਲੱਭਦੇ ਹਾਂ, ਪਰ ਬਾਹਰ ਉਹ ਹੈ ਨਹੀਂ ਗਾ। ਹੁਣ ਜਿਹੜਾ ਇਹ ਮਨ ਚੇਤਨ ਹੈ, ਪਰ ਆਪਾਂ ਜੜ ਦੀ ਪੂਜਾ ਕਰਦੇ ਹਾਂ। ਜੋ ਕੁਛ ਵੀ ਅੱਖਾਂ ਨਾਲ ਦਿਸਦਾ ਹੈਗਾ, ਉਹ ਸਾਰਾ ਜਿਹੜਾ ਹੈਗਾ ਉਹ ਮਾਇਆ ਹੈਗੀ, ਉਹ ਜੜ ਹੈਗਾ, ਜੜ ਗਿਆਨ ਹੈਗਾ। ਜਲ ਤੇ ਤਰੰਗ, ਤਰੰਗ ਤੇ ਹੈ ਜਲ,
ਕਹਿਣ ਸੁਣਨ ਕੋ ਦੂਜਾ। ਹੁਣ ਜਿਵੇਂ ਜਿਹੜਾ ਪਾਣੀ ਹੈ, ਪਾਣੀ ਵਿੱਚ ਜਿਹੜੀ ਲਹਿਰ ਉੱਠਦੀ ਹੈਗੀ ਆ, ਉਹ ਲਹਿਰ ਜਿੰਨਾ ਚਿਰ ਉਹਦੇ ਵਿੱਚ ਹਵਾ ਭਰੀ ਹੈਗੀ ਆ ਉਹਨਾਂ ਦੇਰ ਉਹ ਲਹਿਰ ਹੈਗੀ ਆ, ਪਰ ਜਦੋਂ ਇਹ ਹਵਾ ਨਿਕਲਣੀ ਫਿਰ ਪਾਣੀ ਜਿਹੜਾ ਪਾਣੀ ਵਿੱਚ ਸਮਾ ਜਾਣਾ। ਇਸੇ ਤਰ੍ਹਾਂ ਜਿਹੜਾ ਮਨ ਹੈਗਾ ਇਹ ਆਪਣੇ ਜਿਹੜਾ ਮੂਲ ਹੈ ਉਹਦੇ ਅੰਦਰ ਇੱਛਾ ਲਹਿਰ ਪੈਦਾ ਹੋਈ ਹੈ, ਇੱਛਾ ਮਾਇਆ ਦੀ ਪੈਦਾ ਹੋ ਗਈ। ਮਾਇਆ ਦੀ ਇੱਛਾ ਪੈਦਾ ਕਰਕੇ ਜਦੋਂ ਉਹ ਆਪਣਾ ਜਿਹੜਾ ਗਿਆਨ ਜਿਹੜਾ ਲੈਣ ਲਈ ਆਇਆ ਹੈਗਾ ਤੇ ਗਿਆਨ ਪੂਰਾ ਕਰ ਲੂਗਾ ਫਿਰ ਉਹਨੇ ਆਪਣੇ ਮੂਲ ਵਿੱਚ ਸਮਾ ਜਾਣਾ। ਪਰ ਜਿੰਨਾ ਚਿਰ ਲਹਿਰ ਦੇ ਵਿੱਚ ਹਵਾ ਹੈ, ਭਾਵ ਉਹਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਉਨੀ ਦੇਰ ਉਹ ਲਹਿਰ ਜਿਹੜੀ ਉਹ ਮੁੜ ਉਹ ਬਣਦੀ ਰਹਿਣੀ ਹੈਗੀ ਆ। ਤੇ ਇਹ ਜਿਹੜਾ ਜੀਵ ਹੈਗਾ ਤਿੰਨਾਂ ਲੋਕਾਂ ਵਿੱਚ ਘੁੰਮਦਾ ਰਹਿੰਦਾ ਹੈਗਾ। ਜਗਿਆਸੂ ਦਾ ਮੂਲ ਜਿਹੜਾ ਕੁਐਸਚਨ ਇਹੀ ਹੁੰਦਾ, ਖੋਜ ਦੀ ਜਦੋਂ ਯਾਤਰਾ ਕਰਦਾ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜਿਹੜਾ ਭੋਜਨ ਹੈਗਾ, ਭੋਜਨ ਤੋਂ ਸ਼ੁਰੂ ਕਰਦਾ, ਜਿਹੜਾ ਭੋਜਨ ਇਹ ਸਰੀਰ ਦੇ ਲਈ ਜ਼ਰੂਰੀ ਹੈਗਾ। ਫਿਰ ਜਿਵੇਂ ਜਿਵੇਂ ਉਹਨੂੰ ਅੱਗੇ ਖੋਜ ਕਰਦਾ ਫਿਰ ਉਹਨੂੰ ਪਤਾ ਲੱਗਦਾ ਜਿਹੜਾ ਪ੍ਰਾਣ ਹੈਗਾ, ਤੇ ਪ੍ਰਾਣ ਹੀ ਨਹੀਂ ਚੱਲਦੇ ਤਾਂ ਫਿਰ ਭੋਜਨ ਤਾਂ ਕੁਛ ਕਰ ਹੀ ਨਹੀਂ ਸਕਦਾ ਹੈਗਾ। ਫਿਰ ਉਹਨੂੰ ਪਤਾ ਲੱਗਦਾ ਕਿ ਭੋਜਨ ਤੋਂ ਜਿਹੜਾ ਜ਼ਿਆਦਾ ਸੂਖਸ਼ਮ ਹੈ, ਜ਼ਿਆਦਾ ਜ਼ਰੂਰੀ ਸਰੀਰ ਦੇ ਲਈ ਚੀਜ਼ ਹੈਗੀ ਉਹ ਪ੍ਰਾਣ ਹੈਗੀ ਆ। ਪਰ ਜਦੋਂ ਪ੍ਰਾਣਾਂ ਤੋਂ ਉੱਪਰ ਉੱਠਦਾ ਹੈਗਾ ਫਿਰ ਉਹ ਮਨ ਵਿੱਚ ਪ੍ਰਵੇਸ਼ ਕਰਦਾ, ਆਪਣੇ ਧਿਆਨ ਵਿੱਚ ਜਦੋਂ ਜਾਂਦਾ ਫਿਰ ਉਹਨੂੰ ਬ੍ਰਹਮ ਦੀ ਝਲਕ ਪੈਂਦੀ ਹੈ। ਫਿਰ ਉਹਨੂੰ ਪਤਾ ਲੱਗਦਾ ਹੈ ਕਿ ਜਿਹੜਾ ਆਪਣਾ ਮੂਲ ਹੈ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਹੁਣ ਉਹਦਾ ਭੋਜਨ ਤਾਂ ਗਿਆਨ ਹੈਗਾ। ਹੁਣ ਇੱਥੇ ਤਾਂ ਅੱਜ ਕੱਲ੍ਹ ਜਿੰਨੇ ਵੀ ਪ੍ਰਚਾਰ ਕਰ ਰਹੇ ਹਨ ਤੇ ਉਹ ਹਵਾ ਨੂੰ ਸਾਧਣ 'ਤੇ ਲੱਗੇ ਹੋਏ ਹਨ, ਪਰ ਹਵਾ ਜਿਹੜੀ ਉਹ ਸਰੀਰ ਦੇ ਲਈ ਜ਼ਰੂਰੀ ਹੈ, ਨਾ ਕਿ ਮਨ ਦੇ ਲਈ। ਮਨ ਦੇ ਲਈ ਗਿਆਨ ਜ਼ਰੂਰੀ ਹੈ, ਕਿਉਂਕਿ ਗਿਆਨ ਕਾ ਬੱਧਾ ਮਨ ਰਹਿ ਗੁਰ ਬਿਨ ਗਿਆਨ ਨਾ ਹੋਏ। ਜਿੰਨਾ ਚਿਰ ਆਪਾਂ ਗਿਆਨ ਨਹੀਂ ਲੈਂਦੇ ਉਹਨਾਂ ਚਿਰ ਮਨ ਨੂੰ ਆਪਾਂ ਖੋਜ ਨਹੀਂ ਸਕਦੇ। ਮਨ ਵਿੱਚ ਜੋ ਸ਼ਕਤੀ ਹੈ ਉਹ ਸ੍ਰਿਸ਼ਟੀ ਦੀ ਸ਼ਕਤੀ ਹੈ। ਇਹ ਉਹੀ ਪਲ ਹੈ ਜਦੋਂ ਜਿੱਥੇ ਮਨ ਅਤੇ ਬ੍ਰਹਮ ਵੱਖਰੇ ਨਹੀਂ ਸਗੋਂ ਇੱਕ ਹੀ ਸੱਚ ਬਣ ਜਾਂਦੇ ਹਨ। ਜਦੋਂ ਜਿਹੜਾ ਜਲ ਅਤੇ ਤਰੰਗ ਦੇ ਵਿੱਚ ਜਿਹੜੀ ਤਰੰਗ ਉਹ ਖਤਮ ਹੋ ਜਾਂਦੀ ਹੈ ਅਤੇ ਜਿਹੜਾ ਬਾਹਰਮੁਖੀ ਤੋਂ ਧਿਆਨ ਅੰਤਰਮੁਖੀ ਹੋ ਜਾਂਦਾ ਹੈ, ਫਿਰ ਉਦੋਂ ਇਹ ਆਪਣੇ ਮੂਲ ਵਿੱਚ ਸਮਾ ਜਾਂਦਾ ਹੈਗਾ। ਮਨ ਮਾਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮਨ ਮਰੇ ਦਾਰੂ ਜਾਣੇ ਕੋਏ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਕਹਿੰਦੇ ਜਿਹੜਾ ਮਨ ਨੂੰ ਮਾਰਨਾ ਕਿੱਦਾਂ ਹੈਗਾ। ਜੇ ਮਨ ਦੇ ਅੰਦਰੋਂ ਧਾਤ ਦਾ ਮਤਲਬ ਹੈ ਲਿਵ ਧਾਤ ਦੋ ਰਾਹ ਹੈ, ਲਿਵ ਲਿਵੇ ਕੋ ਧਾਤ ਧਾਤ ਕੋ ਧਾਏ। ਦੋ ਤਰ੍ਹਾਂ ਦੀਆਂ ਇੱਛਾਵਾਂ ਹੁੰਦੀਆਂ, ਇੱਕ ਸੱਚ ਦੀਆਂ ਇੱਕ ਝੂਠ ਦੀਆਂ। ਹੁਣ ਜੇ ਅੰਦਰ ਮਾਇਆ ਦੇ ਪਦਾਰਥਾਂ ਦੀਆਂ ਇੱਛਾਵਾਂ ਹਾਵੀ ਹਨ ਤਾਂ ਮਨ ਮਰ ਨਹੀਂ ਸਕਦਾ, ਕਿਉਂਕਿ ਜੇ ਉਹ ਇੱਛਾਵਾਂ ਨੂੰ ਮਾਰ ਲਵੇ ਫਿਰ ਇਹ ਮਨ ਜਿਹੜਾ ਹੈਗਾ ਬਾਹਰਮੁਖੀ ਤੋਂ ਧਿਆਨ ਅੰਤਰਮੁਖੀ ਹੋ ਜਾਂਦਾ ਹੈਗਾ। ਬਿਨ ਮਨ ਮੂਏ ਕੈਸੇ ਹਰ ਪਾਏ। ਜਿੰਨਾ ਚਿਰ ਮਨ ਦੇ ਅੰਦਰੋਂ ਸੰਸਾਰੀ ਪਦਾਰਥਾਂ ਦੀਆਂ ਇੱਛਾਵਾਂ ਮਰਦੀਆਂ ਨਹੀਂ ਹੈ, ਉਨਾ ਚਿਰ ਆਪਣਾ ਜਿਹੜਾ ਮੂਲ ਹੈਗਾ ਉਹਦੇ ਨਾਲ ਇਹ ਜੋੜ ਨਹੀਂ ਸਕਦਾ। ਕਿਉਂਕਿ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਗਿਆਨ ਜੇ ਇਹ ਗਿਆਨ ਦੀ ਵਿਚਾਰ ਕਰੇ ਉਹਦੇ ਨਾਲ ਅਤੇ ਉਹ ਤੋਂ ਫਿਰ ਗਿਆਨ ਮਿਲਦਾ ਹੈ। ਸਤਿਗੁਰ ਤੇ ਨਾਮ ਪਾਇਆ ਜਾਏ। ਹੁਣ ਉਹਦੇ ਕੋਲ ਸੱਚ ਦਾ ਗਿਆਨ ਮਿਲ ਸਕਦਾ ਹੈ, ਪਰ ਇਹ ਧਿਆਨ ਜੇ ਅੰਤਰਮੁਖੀ ਕਰੇ। ਹੁਣ ਇਹਦੇ ਅੰਦਰ ਤਾਂ ਇੱਛਾਵਾਂ ਹੀ ਬਹੁਤ ਹੈਗੀਆਂ। ਮਨ ਮਰੇ ਦਾਰੂ ਜਾਣੇ ਕੋਏ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਕਹਿੰਦੇ ਮਨ ਮਰ ਸਕਦਾ ਪਰ ਜੇ ਕਿਸੇ ਨੂੰ ਉਹਦੀ ਦਾਰੂ ਦਾ ਪਤਾ ਹੈਗਾ, ਦਾਰੂ ਦੀ ਜਾਣਕਾਰੀ ਹੋਵੇ। ਕਹਿੰਦੇ ਰੋਗ ਦਾਰੂ ਦੋਵੇਂ ਉਜੇ ਤਾਂ ਤੂੰ ਪੁਰਖ ਸਜਾਣ। ਹੁਣ ਨਾਮ ਨੂੰ ਦਾਰੂ ਕਿਹਾ ਗਿਆ ਹੈਗਾ। ਹੁਣ ਨਾਮ ਜਿਹੜਾ ਸੱਚ ਦਾ ਗਿਆਨ ਜਿਹੜਾ ਹੈਗਾ, ਗੁਰਬਾਣੀ ਦਾ ਉਪਦੇਸ਼, ਉਹ ਦਾਰੂ ਹੈ। ਅਤੇ ਉਹ ਦਾਰੂ ਜਿਹੜਾ ਹੈਗਾ ਜੇ ਉਹ ਉਸ ਦਾਰੂ ਨੂੰ ਲੈ ਲਵੇ, ਉਸ ਦਵਾਈ ਨੂੰ ਇਹ ਪੀ ਲਵੇ ਅਤੇ ਫਿਰ ਇਹ ਮਨ ਮਰ ਜਾਂਦਾ ਹੈ। ਮਨ ਸ਼ਬਦ ਮਰੇ ਬੂਝੇ ਜਨ ਸੋਏ। ਇਹ ਗੁਰਬਾਣੀ ਦੇ ਉਪਦੇਸ਼ ਨਾਲ ਇਹ ਸਮਝ ਜਾਂਦਾ ਹੈ, ਕਿਉਂਕਿ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਜੇ 100 ਚੰਦ ਵੀ ਚੜ੍ਹ ਜਾਣ, ਹਜ਼ਾਰਾਂ ਸੂਰਜ ਵੀ ਚੜ੍ਹ ਜਾਣ, ਇੰਨੇ ਚਾਨਣ ਹੁੰਦਿਆ ਜਿੰਨਾ ਚਿਰ ਅੰਦਰ ਅਗਿਆਨਤਾ ਦਾ ਹਨੇਰਾ ਹੈ ਉਨਾ ਚਿਰ ਬਾਹਰਲਾ ਚਾਨਣ ਕੁਛ ਨਹੀਂ ਕਹਿੰਦਾ। ਇਸ ਕਰਕੇ ਜੇ ਮਨ ਨੂੰ ਮਾਰਨਾ ਹੈ ਤਾਂ ਗੁਰਬਾਣੀ ਦੇ ਉਪਦੇਸ਼ ਨਾਲ ਇਹਨੂੰ ਸਮਝਾਇਆ ਜਾ ਸਕਦਾ ਹੈਗਾ। ਅਤੇ ਇਸ ਤਰ੍ਹਾਂ ਇਹ ਜਿਹੜਾ ਦਾਰੂ ਇਹ ਕੰਮ ਕਰਦਾ ਹੈ। ਉਹ ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਣਾ। ਜਿਹੜਾ ਸੰਸਾਰ ਰੋਗੀ ਹੈਗਾ ਅਤੇ ਨਾਮ ਦਾਰੂ ਹੈਗੀ ਆ, ਪਰ ਸੱਚ ਤੋਂ ਬਗੈਰ ਇਹਨੂੰ ਮੈਲ ਲੱਗਦੀ ਹੈਗੀ ਆ। ਅਤੇ ਜੇ ਸੱਚ ਨੂੰ ਲੈ ਲਵੇ ਤਾਂ ਇਹਦੀ ਮੈਲ ਨਹੀਂ ਲੱਗਦੀ, ਫਿਰ ਇਹਨੂੰ ਮੈਲ ਨਹੀਂ ਲੱਗਦੀ। ਜਿਸ ਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਹੁਣ ਜੇ ਤੇ ਗਿਆਨ ਦੀ ਕਿਰਪਾ ਹੁੰਦੀ ਹੈ ਅਤੇ ਸ਼ਬਦ ਉਹਦੇ ਹਿਰਦੇ ਵਿੱਚ ਵਸ ਜਾਂਦਾ ਹੈ, ਹੁਕਮ ਉਹਦੇ ਹਿਰਦੇ ਵਿੱਚ ਵਸ ਜਾਂਦਾ ਹੈ, ਮਨ ਵਿੱਚ ਵਸ ਜਾਂਦਾ ਹੈ,
ਤੇ ਉਹ ਗੁਰਬਾਣੀ ਅਨੁਸਾਰ ਚੱਲਦਾ ਹੈ, ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰ ਲੈਂਦਾ ਹੈ ਤੇ ਉਹਦੇ ਤੇ ਫਿਰ ਬਖਸ਼ਿਸ਼ ਹੁੰਦੀ ਹੈ, ਫਿਰ ਉਹਨੂੰ ਇਹਦੀ ਸਮਝ ਆ ਜਾਂਦੀ ਹੈ। ਰਹਾਓ ਗੁਰਮੁਖ ਕਰਨੀ ਕਾਰ ਕਮਾਵੈ, ਤਾਂ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕ ਸਮਾਰ ਜਵਾਲਣ ਹਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਗੁਰਮੁਖ ਹੈਗਾ ਉਹ ਕਰਨੀ ਕਾਰ ਕਮਾਉਂਦਾ ਹੈ, ਉਹ ਕਾਰ ਸੇਵਾ ਨਹੀਂ ਕਰਦਾ ਹੈਗਾ, ਉਹ ਜੋ ਗੁਰਬਾਣੀ ਦਾ ਹੁਕਮ ਹੈਗਾ ਉਹਨੂੰ ਕਮਾਉਂਦਾ ਹੈਗਾ। ਤਾਂ ਇਸ ਮਨ ਕੀ ਸੋਝੀ ਪਾਵੇ, ਤਾਂ ਗੁਰਮੁਖ ਜਿਹੜਾ ਹੈਗਾ ਉਹਨੂੰ ਇਹ ਮਨ ਦੀ ਸੋਝੀ ਆਉਂਦੀ ਹੈ, ਉਹਨੂੰ ਮਨ ਦੀ ਸਮਝ ਆਉਂਦੀ ਕਿ ਮਨ ਕਿਵੇਂ ਕੰਮ ਕਰਦਾ ਹੈ ਤੇ ਇਹਨੂੰ ਕਿਵੇਂ ਵਸ ਕਰਨਾ ਹੈ। ਮਨ ਮੈਂ ਮਤ ਮੈਗਲ ਮਿਕਦਾਰਾ, ਮਨ ਦੇ ਵਿੱਚ ਜਿਹੜੀ ਮਤ ਹੈਗੀ, ਜਿਹੜਾ ਗਿਆਨ ਹੈਗਾ, ਤੇ ਜੇ ਤਾਂ ਉਹ ਬਾਹਰਮੁਖੀ ਗਿਆਨ ਹੈਗਾ, ਮਨ ਤੋਂ ਮੈਗਲ ਹੋਏ ਰਹੋ ਕਿਉਂ ਕਰ ਨਿਕਸਿਆ ਜਾਏ। ਹੁਣ ਜਿੰਨਾ ਚਿਰ ਇਹ ਮਨ ਹਾਥੀ ਬਣਦਾ ਹੈ ਉਹਨਾਂ ਚਿਰ ਤਾਂ ਇਹ ਮੁਕਤ ਦੁਆਰਾ ਸੰਖੜਾ ਹੈਗਾ ਅਤੇ ਉਹਦੇ ਵਿੱਚ ਲੰਘ ਨਹੀਂ ਸਕਦਾ। ਪਰ ਜਦੋਂ ਇਹ ਮਨ ਸੱਚ ਦਾ ਗਿਆਨ ਲੈਂਦਾ ਹੈ ਤਾਂ ਇਹ ਗੁਰਮੁਖ ਬਣ ਜਾਂਦਾ ਹੈ, ਤਾਂ ਫਿਰ ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਜਿਹੜਾ ਗੁਰ ਹੈ ਆਪਣਾ, ਜਿਹੜਾ ਮੂਲ ਹੈ, ਇਹਦੇ 'ਤੇ ਕੁੰਡਾ ਹੈਗਾ ਅਤੇ ਉਹ ਇਹਨੂੰ ਮਾਰ ਕੇ ਜਿਉਂਦਾ ਕਰਨ ਵਾਲਾ ਹੈਗਾ। ਪਰ ਜੇ ਇਹ ਧਿਆਨ ਬਾਹਰਮੁਖ ਤੋਂ ਅੰਤਰਮੁਖ ਕਰ ਲਵੇ, ਜਿੰਨਾ ਚਿਰ ਇਹ ਧਿਆਨ ਬਾਹਰਮੁਖੀ ਰੱਖਦਾ ਹੈ ਉਨਾ ਚਿਰ ਇਹਦੇ 'ਤੇ ਜਿਹੜਾ ਕੁੰਡਾ ਹੈਗਾ, ਜਿਹੜਾ ਹੁਕਮ ਦਾ ਕੁੰਡਾ, ਇਹਦੇ 'ਤੇ ਚੱਲਦਾ ਰਹਿੰਦਾ ਹੈ, ਮੁੜ ਮੁੜ ਜਨਮ ਲੈਂਦਾ ਰਹਿੰਦਾ ਹੈਗਾ। ਮਨ ਅਸਾਧ ਸਾਧੇ ਜਨ ਕੋਏ, ਅਚਰ ਚਰੇ ਤਾਂ ਨਿਰਮਲ ਹੋਏ। ਗੁਰਮੁਖੀ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਕਹਿੰਦੇ ਮਨ ਇਹ ਅਸਾਧ ਹੈਗਾ, ਕੋਈ ਬਿਰਲਾ ਜਨ ਜਿਹੜਾ ਹੈਗਾ ਉਹਨੂੰ ਸਾਧ ਲੈਂਦਾ ਹੈਗਾ। ਵੀ ਜਿਹੜਾ ਸਾਧ ਲੈਂਦਾ ਕਹਿੰਦੇ ਅਚਰ ਚਰੇ ਤਾਂ ਨਿਰਮਲ ਹੋਏ। ਜੇ ਉਹ ਹੁਕਮ ਵਿੱਚ ਚੱਲਦਾ ਹੈਗਾ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਚੱਲਦਾ ਹੈਗਾ, ਸੱਚ ਦਾ ਗਿਆਨ ਲੈਂਦਾ ਹੈਗਾ ਅਤੇ ਉਹ ਨਿਰਮਲ ਹੋ ਜਾਂਦਾ ਹੈਗਾ। ਪਵਿੱਤਰ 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 ਪੁਨੀਤ। ਹੁਣ ਪਹਿਲਾਂ 3 ਵਾਰੀ ਪਵਿੱਤਰ ਆ, ਫਿਰ ਪੁਨੀਤ ਹੁੰਦਾ ਹੈਗਾ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ। ਹੁਣ ਜਾਤ ਵਿੱਚੋਂ ਜੋਤ ਨੂੰ ਖੋਜਣਾ, ਜੋਤ ਵਿੱਚੋਂ ਫਿਰ ਅਕੁਲ ਜਿਹੜਾ ਕੁਲ ਰਹਿਤ ਹੈ, ਜਿਹਦੀ ਸ਼ਕਲ ਸੂਰਤ ਨਹੀਂ, ਅਕਾਲ ਮੂਰਤ ਹੈ, ਉਹਨੂੰ ਖੋਜਣਾ ਹੈਗਾ ਅਤੇ ਉਹਨੂੰ ਜਿਹੜਾ ਖੋਜਦਾ ਫਿਰ ਉਹ ਨਿਰਮਲ ਹੋ ਜਾਂਦਾ। ਗੁਰਮੁਖ ਇਹ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਜਿਹੜਾ ਗੁਰਮੁਖ ਹੁੰਦਾ ਹੈ ਮਨ ਨੂੰ ਸਵਾਰ ਲੈਂਦਾ ਹੈ, ਹਉਮੈ ਵਿੱਚੋਂ ਤਜੇ ਵਿਕਾਰ। ਵਿੱਚੋਂ ਹਉਮੈ ਨੂੰ ਤਜ ਦਿੰਦਾ, ਜਦੋਂ ਹਉਮੈ ਨੂੰ ਛੱਡ ਦਿੰਦਾ ਹੈਗਾ ਅਤੇ ਜਿਹੜੇ ਵਿਕਾਰ ਆਪਣੇ ਆਪ ਫਿਰ ਛੱਡ ਜਾਂਦੇ ਹਨ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜਿਹੜਾ ਆਪਣੇ ਆਪ ਨੂੰ ਸਵਾਰ ਲੈਂਦਾ ਆਪਣੇ ਮੂਲ ਨਾਲ ਮਿਲ ਜਾਂਦਾ ਹੈਗਾ ਅਤੇ ਮੂਲ ਨਾਲ ਮਿਲਣਾ ਇਹਨੂੰ ਸੁੱਖ ਹੋ ਜਾਂਦਾ ਹੈਗਾ। ਜੋ ਧੁਰ ਰਾਖਿਨ ਮੇਲ ਮਿਲਾਏ, ਕਦੇ ਨਾ ਵਿਛੜੇ ਸ਼ਬਦ ਸਮਾਏ। ਆਪਣੀ ਕਲਾ ਆਪੇ ਹੀ ਜਾਣੇ, ਨਾਨਕ ਗੁਰਮੁਖ ਨਾਮ ਪਛਾਣੇ। ਜਿਨ੍ਹਾਂ ਨੂੰ ਧੁਰ ਤੋਂ ਪਰਮੇਸ਼ਰ ਜਿਨ੍ਹਾਂ ਦੀ ਰੱਖਿਆ ਕਰਦਾ ਹੈ, ਮੇਲ ਮਿਲਾਏ, ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਉਹ ਕਦੇ ਨਾ ਵਿਛੜੇ, ਉਹ ਕਦੇ ਵਿਛੜਦੇ ਨਹੀਂ ਅਤੇ ਸ਼ਬਦ ਵਿੱਚ ਸਮਾ ਜਾਂਦੇ ਹਨ। ਜੋ ਧੁਰ ਰਾਖਿਅਨ ਮੇਲ ਮਿਲਾਏ, ਧੁਰ ਰਾਖਿਅਨ, ਹੁਣ ਧੁਰ ਜਿਹੜਾ ਮਤਲਬ ਹੈਗਾ ਜਿਹੜਾ ਹਿਰਦੇ ਵਿੱਚ ਟਿਕ ਜਾਂਦਾ ਹੈ, ਜਿਹੜਾ ਹੁਕਮ ਅਨੁਸਾਰ ਹੋ ਜਾਂਦਾ ਹੈ, ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰ ਲੈਂਦਾ ਹੈ, ਉਹਨਾਂ ਨੂੰ ਜਿਹੜਾ ਹੁਕਮ ਉਹ ਆਪਣੇ ਨਾਲ ਮਿਲਾ ਲੈਂਦਾ। ਗੁਰ ਸ਼ਬਦ ਸਮਾਵੈ ਅਵਰ ਨਾ ਜਾਣੇ ਕੋਏ। ਹੁਣ ਉਹ ਫਿਰ ਸ਼ਬਦ ਵਿੱਚ ਸਮਾ ਜਾਂਦਾ ਅਤੇ ਹੋਰ ਕਿਸੇ ਨੂੰ ਨਹੀਂ ਮੰਨਦਾ। ਫਿਰ ਆਪਣੀ ਕਲਾ ਆਪੇ ਹੀ ਜਾਣੇ, ਨਾਨਕ ਗੁਰਮੁਖੀ ਨਾਮ ਪਛਾਣੇ। ਹੁਣ ਆਪਣੀ ਕਲਾ ਜਿਹੜਾ ਹੈਗਾ, ਹੁਣ ਜਦੋਂ ਆਪ ਸਵਾਰੇ ਮੈਂ ਮਿਲੇ, ਜਲ ਥਲ ਮਈਅਲ ਆਪੇ ਆਪ, ਆਪੇ ਜਪੋ ਆਪਣਾ ਜਾਪ। ਮਨ ਅਤੇ ਚਿੱਤ ਵਿੱਚ ਸਾਚੇ ਹੈਗਾ, ਜਿਹੜਾ ਮਨ ਨੂੰ ਬਾਹਰਮੁਖੀ ਤੋਂ ਅੰਤਰਮੁਖੀ ਕਰ ਲੈਂਦਾ ਹੈਗਾ, ਉਹ ਇੱਕ ਹੋ ਜਾਂਦਾ ਹੈ। ਆਪਣੀ ਕਲਾ ਆਪੇ ਹੀ ਜਾਣੇ। ਹੁਣ ਆਪਣੀ ਕਲਾ ਜਿਹੜੀ ਹੈਗੀ ਉਹ ਆਪ ਹੀ ਜਾਣਦਾ ਹੁੰਦਾ, ਹੋਰ ਕਿਸੇ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਬਾਹਰੋਂ ਤਾਂ ਦੂਸਰਿਆਂ ਵਰਗਾ ਹੀ ਹੁੰਦਾ ਹੈ। ਨਾਨਕ ਗੁਰਮੁਖੀ ਨਾਮ ਪਛਾਣੇ। ਜਿਹੜਾ ਗੁਰਮੁਖ ਹੁੰਦਾ ਹੈ ਉਹਨੂੰ ਨਾਮ ਦੀ ਪਛਾਣ ਹੁੰਦੀ ਹੈ। ਇਹ ਨਾਮ ਕਿਸ ਨੂੰ ਕਹਿੰਦੇ, ਉਹ ਵਾਹਿਗੁਰੂ ਵਾਹਿਗੁਰੂ ਨਹੀਂ ਕਰਦਾ, ਉਹਨੂੰ ਪਤਾ ਹੈ ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋਂ ਦੇ ਦਰੜਾਏ। ਉਹਨੂੰ ਪਤਾ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹ ਨਾਮ ਹੈਗਾ, ਉਹ ਸਾਰੀ ਗੁਰਬਾਣੀ ਜਿਹੜੀ ਹੈਗੀ ਆ ਉਹ ਨਾਮ ਹੈਗੀ ਆ, ਉਹਦੇ ਵਿੱਚ ਤੱਤ ਛੁਪਿਆ ਹੋਇਆ, ਉਹਦੇ ਵਿੱਚ ਸੱਚ ਦੀ ਜਾਣਕਾਰੀ ਹੈਗੀ ਆ, ਉਹਦੀ ਹੀ ਵਿਚਾਰ ਕਰਦਾ ਰਹਿੰਦਾ। ਉਹਦੇ ਵਿੱਚ ਜਿਹੜੀ ਸਮਝ ਆਉਣੀ ਹੈ ਉਹਨੂੰ ਹੀ ਨਾਮ ਕਿਹਾ, ਉਹਨੂੰ ਹੀ ਰਸ ਕਿਹਾ ਗਿਆ, ਉਹਨੂੰ ਹੀ ਅੰਮ੍ਰਿਤ ਕਿਹਾ ਗਿਆ, ਉਹਨੂੰ ਇਸ ਚੀਜ਼ ਦੀ ਪਛਾਣ ਹੁੰਦੀ ਹੈਗੀ ਆ। ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ। ਜਿਹੜਾ ਬ੍ਰਹਮ ਗਿਆਨ, ਜਿਹਨੂੰ ਬ੍ਰਹਮ ਗਿਆਨ ਹੁੰਦਾ ਉਹਨੂੰ ਬ੍ਰਹਮ ਦੀ ਸਮਝ ਹੁੰਦੀ ਹੈ, ਬ੍ਰਹਮ ਬਾਰੇ ਜਾਣਕਾਰੀ ਹੁੰਦੀ ਹੈ। ਇਸ ਤਰ੍ਹਾਂ ਉਹ ਨਾਮ ਨੂੰ ਪਛਾਣ ਲੈਂਦਾ ਹੈ। ਇੱਕੋ ਨਾਮ ਹੁਕਮ ਹੈ, ਉਹਨੂੰ ਪਤਾ ਜਿਹੜਾ ਹੁਕਮ ਹੈ ਹੁਕਮ ਨੂੰ ਹੀ ਨਾਮ ਕਿਹਾ ਗਿਆ। ਹੁਕਮ ਬੂਝ ਪਰਮ ਪਦ ਪਾਏ। ਹੁਕਮ ਨੂੰ ਬੁੱਝਣਾ ਹੈ, ਜਿਹੜਾ ਬੁੱਝ ਲੈਂਦਾ ਉਹਨੂੰ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਸਵਾਲ ਇਹ ਹੈ, ਹਰੇਕ ਜੀਵ ਦਾ ਇਹ ਸਵਾਲ ਹੁੰਦਾ ਹੈ ਕਿ ਮਨੁੱਖ ਕੌਣ ਹੈ।
ਗੁਰਬਾਣੀ ਦਾ ਸ਼ਬਦ ਹੈ, ਮਾਨਸ ਬਪਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੇ। ਹੁਣ ਜਿਹੜਾ ਮਾਨਸ ਹੈ ਤਾਂ ਚੂਹਾ ਹੈਗਾ, ਮੂਸਾ ਹੈਗਾ। ਮੂਸਾ ਕਿਸ ਤਰ੍ਹਾਂ ਹੈਗਾ? ਕਿਉਂਕਿ ਇਹ ਜਿਹੜਾ ਹੈਗਾ ਮਾਇਆ ਦੀਆਂ ਛਾਵਾਂ ਪਿੱਛੇ ਭੱਜਦਾ ਹੈਗਾ, ਆਪਣਾ ਮੂਲ ਜਿਹੜਾ ਸੱਚ ਦਾ ਗਿਆਨ ਲੈਂਦਾ ਨਹੀਂ ਹੈਗਾ, ਅਤੇ ਇਸ ਕਰਕੇ ਜਿਹੜਾ ਬਿੱਲੀ ਹੈਗੀ ਆ, ਜਿਹੜੀ ਦੁਰਮਤ ਹੈਗੀ ਆ, ਉਹਨੂੰ ਖਾ ਜਾਂਦੀ ਹੈਗੀ ਆ। ਪਰ ਜੇ ਇਹ ਆਪਣਾ ਸੱਚ ਦਾ ਗਿਆਨ ਲੈ ਲਵੇ, ਆਪਣੇ ਮੂਲ ਵਿੱਚ ਸਮਾ ਜਾਵੇ, ਤਾਂ ਇਹ ਸੱਚ ਸਰੂਪ ਬਣ ਸਕਦਾ ਹੈਗਾ। ਪਰ ਸਵਾਲ ਉੱਠਦਾ ਹੈ, ਜੇ ਮਨ ਬ੍ਰਹਮ ਦਾ ਸਰੂਪ ਹੈ, ਬ੍ਰਹਮ ਉਹ ਹੈ ਜੋ ਸਭ ਦਾ ਆਧਾਰ ਹੈ ਅਤੇ ਜੋ ਸਭ ਵਿੱਚ ਵਿਆਪਕ ਹੈ। ਜੇਕਰ ਮਨ ਇਸ ਬ੍ਰਹਮ ਦੇ ਸਮਾਨ ਮੰਨਿਆ ਜਾਂਦਾ ਹੈ ਤਾਂ ਇਸ ਦਾ ਅਰਥ ਹੈ ਕਿ ਮਨ ਵੀ ਉਹੀ ਸਮਰੱਥਾ ਰੱਖਦਾ ਹੈ ਸਭ ਕੁਝ ਦੇਖਣ ਦੀ, ਸਭ ਕੁਝ ਬਣਾਉਣ ਦੀ, ਸਭ ਕੁਝ ਅਨੁਭਵ ਕਰਨ ਦੀ। ਅਸਲ ਵਿੱਚ ਇਹ ਜਿਹੜੀ ਸਾਰੀ ਸ਼ਕਤੀ ਹੈਗੀ ਹੈ, ਇਹ ਮਨ ਦੇ ਹੱਥ ਵਿੱਚ ਨਹੀਂ ਹੈ, ਇਹਦੇ ਮੂਲ ਦੇ ਹੱਥ ਵਿੱਚ ਹੈਗੀ ਹੈ। ਕਿਉਂਕਿ ਜਿਹੜਾ ਮੂਲ ਹੈ ਉਹਦਾ ਹੀ ਧਿਆਨ ਹੈਗਾ। ਇਹ ਬ੍ਰਹਮ ਦੀਸੇ ਬ੍ਰਹਮ ਸੁਣੀਏ ਏਕ ਏਕ ਬੁਖਾਣੀ ਹੈ, ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ, ਬਿਨਵੰਤ ਨਾਨਕ ਸੇਈ ਜਾਣੇ ਜਿਨੀ ਹਰ ਰਸ ਪੀਆ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਅਸਲ ਵਿੱਚ ਜਿਹੜਾ ਇਹ ਹਰੇਕ ਦਾ ਜਿਹੜਾ ਮੂਲ ਹੈ, ਜਿਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਵਾੜ ਹੈ, ਨਾ ਵਾੜ ਘਾਟ ਹੋਤ ਹੈ। ਹਰੇਕ ਦੇ ਵਿੱਚ ਸੱਚ ਦੀ ਜੋਤ ਹੈਗੀ ਆ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਹੁਣ ਸਾਰਿਆਂ ਦੇ ਵਿੱਚ ਜੋਤ ਤਾਂ ਉਹਦੀ ਹੈਗੀ ਆ, ਪਰ ਉਹਦੇ ਚਾਨਣ ਦੇ ਨਾਲ ਹੀ ਚਾਨਣ ਹੁੰਦਾ ਹੈ। ਤਾਂ ਫਿਰ ਜਿਹੜਾ ਮਨੁੱਖ ਹੈਗਾ, ਇਹ ਜਿਹੜਾ ਚੱਲਦਾ ਫਿਰਦਾ ਪੁਤਲਾ, ਇਹ ਕੀ ਹੋਇਆ? ਇਹ ਅਸਲ ਵਿੱਚ ਜਿਹੜਾ ਅੰਦਰ ਬ੍ਰਹਮ ਹੈਗਾ, ਉਹਦਾ ਧਿਆਨ ਹੈਗਾ, ਉਹਦੇ ਅੰਦਰ ਗਿਆਨ ਦੀ ਕਮੀ ਹੈਗੀ। ਗਿਆਨ ਦੀ ਕਮੀ ਕਰਕੇ ਉਹ ਇੱਕ ਹੋਣ ਦੇ ਲਈ ਇੱਥੇ ਆਇਆ ਹੈਗਾ। ਅਤੇ ਇਸੇ ਕਰਕੇ ਕਿਹਾ ਕਿ ਬ੍ਰਹਮ ਦੀਸੇ ਬ੍ਰਹਮ ਸੁਣੀਏ ਏਕ ਏਕ ਵਿਖਾਣੀਏ। ਹਰੇਕ ਦੇ ਵਿੱਚ ਇੱਕ ਇੱਕ ਹੈਗਾ, ਇਹਦੀ ਵਿਖਿਆਨ ਕਰਨਾ ਚਾਹੀਦਾ, ਇਹੋ ਹੀ ਦੱਸਣਾ ਚਾਹੀਦਾ, ਇਹਦੀ ਹੀ ਜਾਣਕਾਰੀ ਦੇਣੀ ਚਾਹੀਦੀ ਹੈ। ਆਤਮ ਪਸਾਰਾ ਕਰਨ ਹਾਰਾ, ਜਿਹੜਾ ਆਤਮ ਵਿੱਚ ਪਸਾਰਾ ਹੈਗਾ ਉਹਦਾ ਹੀ ਹੈਗਾ। ਪ੍ਰਭ ਬਿਨਾਂ ਨਹੀਂ ਜਾਣੀਏ, ਪ੍ਰਭ ਤੋਂ ਬਗੈਰ ਹੋਰ ਕਿਸੇ ਨੇ ਨਹੀਂ ਕੀਤਾ, ਆਪਣੇ ਮੂਲ ਤੋਂ ਬਗੈਰ ਹੋਰ ਕਿਸੇ ਨੇ ਨਹੀਂ ਕੀਤਾ। ਕਿਉਂਕਿ ਆਪਣੇ ਵਿੱਚ ਅਗਿਆਨਤਾ ਹੈ, ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ, ਇਸ ਕਰਕੇ ਆਪਾਂ ਨੂੰ ਆਪਣੀ ਜਾਣਕਾਰੀ ਨਹੀਂ ਕਿ ਮੈਂ ਕੌਣ ਹਾਂ। ਆਪਾਂ ਜੋਤ ਸਰੂਪ ਹੈਗੇ, ਸੱਚ ਸਰੂਪ ਹੈਗੇ, ਪਰ ਆਪਾਂ ਨੂੰ ਆਪਣਾ ਗਿਆਨ ਨਹੀਂ ਹੈ। ਇਸ ਕਰਕੇ ਜਦੋਂ ਆਪਾਂ ਬ੍ਰਹਮ ਕਹਿੰਦੇ ਹਾਂ, ਆਪਾਂ ਬ੍ਰਹਮ ਦਾ ਹੀ ਰੂਪ ਹੈਗੇ ਆ, ਬ੍ਰਹਮ ਦਾ ਹੀ ਮਨ ਹੈਗੇ ਆ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ, ਬਿਨਵੰਤ ਨਾਨਕ ਸੇਈ ਜਾਣੇ ਜਿਨੀ ਹਰ ਰਸ ਪੀਆ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਇਹ ਫਿਰ ਆਪ ਕਰਤਾ ਬਣ ਜਾਂਦਾ ਹੈ, ਜੇ ਇਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ, ਅਤੇ ਆਪ ਹੀ ਉਹ ਭੁਗਤਾ ਹੈਗਾ। ਅਤੇ ਆਪ ਕਾਰਨ ਕੀਆ, ਜਿਹੜਾ ਆਪਣੇ ਆਪ ਨੂੰ ਖੋਜ ਲੈਂਦਾ ਹੈਗਾ, ਆਪਣੇ ਆਪ ਦੀ ਸਮਝ ਆ ਜਾਂਦੀ, ਜਿਹਨੂੰ ਬ੍ਰਹਮ ਗਿਆਨ ਹੋ ਜਾਂਦਾ ਹੈਗਾ, ਜਿਹੜਾ ਇੱਕ ਹੋ ਜਾਂਦਾ, ਉਹ ਆਪ ਹੀ ਕਰਤਾ ਹੈਗਾ, ਆਪ ਹੀ ਭੁਗਤਾ ਹੈਗਾ। ਅਤੇ ਆਪ ਹੀ ਉਹਨੇ ਇਹ ਸਰੀਰ ਧਾਰਨ ਕੀਤਾ ਸੀ ਗਿਆਨ ਲੈਣ ਲਈ, ਗਿਆਨ ਲੈ ਲਿਆ ਅਤੇ ਹਰ ਰਸ ਉਹਨੇ ਪੀ ਲਿਆ ਹੈਗਾ। ਬਿਨਵੰਤ ਨਾਨਕ ਸੇਈ ਜਾਣੇ ਜਿਨੀ ਹਰ ਰਸ ਪੀਆ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਨ੍ਹਾਂ ਨੇ ਹਰ ਰਸ ਪੀ ਲਿਆ, ਸੱਚ ਦਾ ਗਿਆਨ ਲੈ ਲਿਆ, ਬ੍ਰਹਮ ਗਿਆਨ ਲੈ ਲਿਆ, ਆਪਣੇ ਆਪ ਨੂੰ ਸਵਾਰ ਲਿਆ, ਉਹ ਇਸ ਚੀਜ਼ ਨੂੰ ਜਾਣਦੇ ਹਨ ਕਿ ਆਪੇ ਇਹ ਕਰਤਾ ਅਤੇ ਆਪੇ ਭੁਗਤਾ ਹੈਗਾ, ਅਤੇ ਆਪੇ ਇਹ ਕਾਰਨ ਕੀਤਾ ਹੈਗਾ ਸੀ ਇਹਨੇ ਆਪੇ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਹੁਣ ਜਦੋਂ ਪੈਰ 'ਤੇ ਕੁਹਾੜਾ ਵੀ ਆਪੇ ਮਾਰਦਾ ਹੈ, ਆਪੇ ਇਹ ਹੁਕਮ ਦਾ ਵਿਰੋਧ ਕਰਦਾ ਹੈ, ਹੁਕਮ ਦੇ ਵਿਰੋਧ ਕਾਰਨ ਇਹ ਸੱਚਖੰਡ ਤੋਂ ਕੱਢਿਆ ਜਾਂਦਾ ਹੈਗਾ, ਅਤੇ ਫਿਰ ਇਹ ਤਿੰਨ ਲੋਕਾਂ ਵਿੱਚ ਘੁੰਮਦਾ ਹੈ। ਜਦੋਂ ਤਿੰਨ ਲੋਕਾਂ ਦਾ ਗਿਆਨ ਲੈ ਲੈਂਦਾ ਹੈ, ਜੋ ਤ੍ਰਿਭਵਨ ਤਨ ਮਾਹੇ ਸਮਾਵਾ, ਤੱਤੇ ਤਤ ਮਿਲਿਆ ਸੱਚ ਪਾਵਾ। ਜਦੋਂ ਤਿੰਨੇ ਭਵਨ ਹੈਗੇ, ਜਿਹੜਾ ਮਨ ਚਿੱਤ ਅਤੇ ਬੁੱਧੀ ਹੁਕਮ ਅਨੁਸਾਰ ਹੀ ਹੋ ਜਾਂਦੇ ਹੈਗੇ ਆ, ਅਤੇ ਫਿਰ ਇਹ ਦੁਬਾਰਾ ਫਿਰ ਸੱਚਖੰਡ ਵਿੱਚ ਚਲੇ ਜਾਂਦਾ ਹੈਗਾ। ਪਰ ਜਿੰਨਾ ਚਿਰ ਇਹਨੂੰ ਇਹਦੀ ਸਮਝ ਨਹੀਂ ਹੈਗੀ, ਉਹਨਾਂ ਚਿਰ ਇਹ ਇੱਥੇ ਘੁੰਮਦਾ ਰਹਿੰਦਾ ਹੈਗਾ। ਮਨ ਸਿਰਫ ਵਿਚਾਰ ਨਹੀਂ, ਮਨ ਕਾਮ ਹੈ। ਇੱਛਾ ਹੀ ਪਹਿਲਾਂ ਪੈਦਾ ਹੁੰਦੀ ਹੈ। ਜਦੋਂ ਕਿਸੇ ਅੰਦਰ ਇੱਛਾ ਪੈਦਾ ਹੁੰਦੀ ਹੈ, ਤਾਂ ਫਿਰ ਜਿਹੜੀ ਚੇਤਨਾ ਹੈਗੀ ਖੁਦ ਨੂੰ ਪ੍ਰਗਟ ਕਰਨ ਦੇ ਲਈ ਉਹਦਾ ਬ੍ਰਹਮ ਦਾ ਅੰਡ ਬਣਦਾ ਹੈ। ਬ੍ਰਹਮ ਦੇ ਵਿੱਚ ਉਹਦਾ ਦਾਇਰਾ ਬਣਦਾ, ਓਰਾ ਬਣਦਾ ਹੈ। ਉਹ ਓਰਾ ਜਿਹੜਾ ਹੈਗਾ ਉਹ ਹੀ ਮਨ ਹੈਗਾ, ਅਤੇ ਉਹਦੇ ਵਿੱਚ ਹੀ ਫਿਰ ਇਹ ਆ ਜਿਹੜਾ ਸਰੀਰ ਫਿਜ਼ੀਕਲ ਬਾਡੀ ਬਣਦੀ ਹੈਗੀ ਆ। ਆਨੰਦ ਸਾਹਿਬ ਵਿੱਚ ਕਿਹਾ ਗਿਆ ਹੈ, ਇਹ ਵਿਸ਼ਵ ਸੰਸਾਰ ਤੋਂ ਦੇਖਦੇ ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਕਿ ਜਿੰਨਾ ਵੀ ਇਹ ਵਿਸ਼ਵ ਸੰਸਾਰ ਹੈਗਾ, ਜਿੰਨੀ ਵੀ ਸ੍ਰਿਸ਼ਟੀ ਯੂਨੀਵਰਸਲ ਹੈਗਾ, ਜਿੰਨੇ ਵੀ ਰੂਪ ਇਹ ਹਰ ਦੇ ਰੂਪ ਹੈਗੇ, ਹਰ ਦੀ ਇੱਛਾ ਦੇ ਰੂਪ ਹੈਗੇ ਆ। ਕਿਉਂਕਿ ਕਿਸੇ ਦੀ ਵੀ ਇੱਛਾ ਦਾ ਰੂਪ ਜਿਹੜਾ ਉਹ ਬਾਹਰ ਹੀ ਦਿਸਣਾ ਹੈਗਾ,
ਤੇ ਜਿਹੜਾ ਗਿਆਨ ਹੋਣਾ ਉਹ ਅੰਦਰ ਹੋਣਾ, ਇਸ ਕਰਕੇ ਉਹ ਗਿਆਨ ਜਿਹੜਾ ਉਹ ਦਿਸਦਾ ਨਹੀਂ ਹੈਗਾ। ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਗਿਆਨ ਦੀ ਕਿਰਪਾ ਨਾਲ ਇਸ ਚੀਜ਼ ਦੀ ਸਮਝ ਆਉਂਦੀ ਹੈ ਕਿ ਹਰੇਕ ਜਿਹੜਾ ਉਹ ਇੱਕ ਦਾ ਹੀ ਸਰੂਪ ਹੈਗਾ ਤੇ ਇੱਕ ਤੋਂ ਬਗੈਰ ਹੋਰ ਕੋਈ ਦੂਸਰਾ ਨਹੀਂ ਹੈ। ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲੀ ਹੈ ਦਿਵ ਦ੍ਰਿਸ਼ਟੀ ਹੋਏ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਇਹ ਨੇਤਰ ਜਿਹੜੇ ਪਹਿਲਾਂ ਅੰਧੇ ਸੀਗੇ, ਇਹਨੂੰ ਦਿਖਾਈ ਨਹੀਂ ਦਿੰਦਾ ਸੀ। ਅੰਧੇ ਇਹ ਨਾ ਆਖੀਨ ਜਿਨ ਮੁਖ ਲੋਇਣ ਨਾਹੀ, ਅੰਧੇ ਸਈ ਨਾਨਕਾ ਜੇ ਖਸਮ ਕੁੱਥੇ ਜਾਏ। ਹੁਣ ਅੰਨੇ ਕਹਿੰਦੇ ਉਹ ਨਹੀਂ ਹੁੰਦੇ ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ ਹੈ। ਅੰਧੇ ਉਹ ਹੈਗੇ ਜਿਹੜੇ ਹੁਕਮ ਦਾ ਵਿਰੋਧ ਕਰਦੇ ਹਨ, ਜਿਹੜਾ ਸੱਚ ਦਾ ਵਿਰੋਧ ਕਰਦੇ ਹਨ, ਆਪਣੇ ਆਪ ਨੂੰ ਸਰੀਰ ਸਮਝਦੇ ਹਨ। ਪਰ ਜਦੋਂ ਕਹਿੰਦੇ ਇਹਦੇ ਅੰਦਰ ਇਹਨੂੰ ਸੱਚ ਦਾ ਗਿਆਨ ਮਿਲਦਾ ਹੈਗਾ, ਸਤਿਗੁਰ ਮਿਲੀ ਹੈ, ਜਦੋਂ ਸੱਚ ਨਾਲ ਜੁੜ ਜਾਂਦਾ ਹੈ, ਬਾਹਰੋਂ ਕਿਤੋਂ ਅੰਤਰਮੁਖੀ ਧਿਆਨ ਹੋ ਜਾਂਦਾ ਹੈ, ਫਿਰ ਇਹਦੀ ਜਿਹੜੀ ਦ੍ਰਿਸ਼ਟੀ ਦਿਵ ਹੋ ਜਾਂਦੀ ਹੈ। ਫਿਰ ਇਹ ਜਾਣੋ ਜੋਤ ਨਾ ਪੁੱਛੋ ਜਾਤੀ, ਫਿਰ ਇਹ ਜੋਤ ਦੇ ਲੈਵਲ 'ਤੇ ਗੱਲ ਕਰਦਾ ਹੈ ਅਤੇ ਜੋਤ ਨੂੰ ਜਾਣਦਾ ਹੈਗਾ। ਸਰੀਰ ਦਾ ਇਹਨੂੰ ਪਤਾ ਕਿ ਸਰੀਰ ਤਾਂ ਸਿਰਫ ਉੱਪਰ ਇੱਕ ਪਾਇਆ ਹੋਇਆ ਕੱਪੜਾ ਹੈ। ਹੁਣ ਇਹ ਜੇ ਜਗਤ ਮਨ ਤੋਂ ਬਣਿਆ ਹੈ, ਕਿਉਂਕਿ ਜੇ ਤੁਸੀਂ ਆਪਣੇ ਅੰਦਰ ਧਾਰਨਾ ਕਰਦੇ ਹੋ ਉਹੀ ਬਾਹਰ ਰੂਪ ਲੈਂਦਾ ਹੈ। ਜੋ ਅੰਦਰ ਇੱਛਾ ਹੁੰਦੀ ਉਹਦਾ ਬਾਹਰ ਹੀ ਸਰੂਪ ਹੈਗਾ। ਹੁਣ ਜੋ ਜਿੱਦਾਂ ਕੋਈ ਬੰਦਾ ਡਾਕਟਰ ਬਣਨਾ ਚਾਹੁੰਦਾ ਤਾਂ ਉਹਦੇ ਅੰਦਰ ਡਾਕਟਰ ਬਣਨ ਦੀ ਇੱਛਾ ਹੁੰਦੀ, ਉਹ ਡਾਕਟਰ ਬਣ ਜਾਂਦਾ, ਸਾਇੰਟਿਸਟ ਬਣ ਜਾਂਦਾ। ਇਸ ਕਰਕੇ ਗੁਰਬਾਣੀ ਪ੍ਰਤੀ ਕਿਸੇ ਨੂੰ ਕੋਈ ਕੁਐਸਚਨ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।